I'm Priyanka from Art IELTS Academy, and we're going to start our journey towards writing letters. So first off, जब ਅਸੀਂ ਕੋਈ ਲੈਟਰ ਲਿਖਦੇ ਹਾਂ ਤਾਂ ਸਭ ਤੋਂ ਜ਼ਰੂਰੀ ਚੀਜ਼ ਕੀ ਹੁੰਦੀ ਹੈ? ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਜਿਹੜੇ ਕੁਐਸਚਨ ਤੁਹਾਨੂੰ ਪੁੱਛੇ ਗਏ ਨੇ ਉਹਦਾ ਰਿਸਪੌਂਸ ਮਤਲਬ ਟਾਸਕ ਅਚੀਵਮੈਂਟ ਆਪਾਂ ਪੂਰੀ ਕਰੀਏ। ਟਾਸਕ ਅਚੀਵਮੈਂਟ ਦੇ ਬੈਂਡ 9 'ਚ ਹੁੰਦੇ ਨੇ, ਮਤਲਬ ਜਿੰਨੇ ਤੁਹਾਨੂੰ ਪ੍ਰੋਮਪਟ ਪੁੱਛੇ ਜਾਂਦੇ ਨੇ ਹਰੇਕ ਦਾ ਆਨਸਰ ਦੇਣਾ ਜ਼ਰੂਰੀ ਹੈ। ਜੇ ਆਪਾਂ ਇਹਦਾ ਆਨਸਰ ਨਹੀਂ ਦੇਵਾਂਗੇ ਤਾਂ ਸਾਡਾ ਆਨਸਰ ਇਨਕੰਪਲੀਟ ਰਹਿ ਜਾਂਦਾ ਹੈ। ਸੈਕੰਡਲੀ, ਵੀ ਮਸਟ ਆਰਗੇਨਾਈਜ਼ ਆਰ ਥਾਟਸ। ਵਾਈ ਇਜ਼ ਦਿਸ? ਕਿਉਂਕਿ ਸਾਡੇ ਕੋਹੇਜ਼ਨ ਦੇ ਬੈਂਡ ਲੱਗਦੇ ਨੇ। ਕੋਹੇਜ਼ਨ ਮਤਲਬ ਫਲੋ, ਕਿ ਹਰ ਕੜੀ ਇੱਕ ਕੜੀ ਦੂਜੀ ਕੜੀ 'ਚ ਮਿਕਸ ਹੁੰਦੀ ਹੈ ਕਿ ਨਹੀਂ, ਕਿ ਇੱਕ ਸਟਰਕਚਰ ਜਿਹੜਾ ਹੈ ਦੂਜੀ ਤੁਹਾਡੀ ਕਹਾਣੀ ਪੂਰੀ ਹੋ ਰਹੀ ਹੈ ਕਿ ਨਹੀਂ। ਇਹਦੇ ਵਾਸਤੇ ਅਸੀਂ ਤੁਹਾਨੂੰ ਇੱਕ ਬਹੁਤ ਸੋਹਣੀ ਜਿਹੀ ਟ੍ਰਿਕ ਦੱਸਦੇ ਹਾਂ ਜਿਹਨੂੰ ਆਪਾਂ ਕਹਿੰਦੇ ਹਾਂ what, where, when, how, why. We'll come to that in a bit. Next, ਆਪਾਂ ਦੇਖੀਏ ਅੱਗੇ ਜਿਹੜਾ ਨੈਕਸਟ ਪਾਰਟ ਹੈ ਉਹ ਕਹਿੰਦੇ ਆ ਫੋਲੋ ਦ ਸਪੈਸੀਫਿਕ ਫਾਰਮੈਟ। ਫੋਲੋ ਦ ਸਪੈਸੀਫਿਕ ਫਾਰਮੈਟ ਦਾ ਮਤਲਬ ਕੀ ਹੈ ਕਿ ਸਾਨੂੰ ਜਿਹੜਾ ਫਾਰਮੈਟ ਦਿੱਤਾ ਗਿਆ ਹੈ ਦੈਟ ਮੀਨਸ ਲੈਟਰ ਦਾ ਫਾਰਮੈਟ ਹੈ, ਬਹੁਤ ਈਜ਼ੀ ਹੈ। ਫਾਰਮੈਟ ਦਾ ਲੈਟਰ ਹੁੰਦਾ ਹੈ, ਆਪਾਂ ਨੂੰ ਗ੍ਰੀਟਿੰਗ ਲਿਖਣੀ ਹੈ, ਡੀਅਰ ਸਰ, ਡੀਅਰ ਮੈਮ, ਜਾਂ ਫਿਰ ਡੀਅਰ ਜੇਮਸ, ਡੀਅਰ ਜੌਨ, ਡੀਅਰ ਪੀਟਰ, ਜੋ ਵੀ ਹੈ। ਸੈਲੂਟੇਸ਼ਨਸ, ਹਾਊ ਹੈਵ ਯੂ ਬੀਨ ਡੂਇੰਗ। ਜੇ ਆਪਾਂ ਹਾਊ ਹੈਵ ਯੂ ਬੀਨ ਡੂਇੰਗ ਨਹੀਂ ਲਿਖਣਾ ਚਾਹੁੰਦੇ, ਸੈਮੀ ਫਾਰਮਲ ਆਈ ਐਮ ਰਾਈਟਿੰਗ ਵਿਦ ਰਿਗਾਰਡਸ ਟੂ। ਐਂਡ ਲੈਂਗੁਏਜ ਰਜਿਸਟਰ, ਇਹਦਾ ਮਤਲਬ ਹੈ ਜਿਹੜੀ ਲੈਂਗੁਏਜ ਸਹੀ ਬਹਿੰਦੀ ਉੱਥੇ ਉਸ ਲੈਂਗੁਏਜ ਨੂੰ ਹੀ ਯੂਜ਼ ਕਰਨਾ ਚਾਹੀਦਾ ਹੈ। ਇਹ ਸਾਰੀ ਚੀਜ਼ਾਂ ਅਸੀਂ ਅੱਜ ਡਿਸਕਸ ਕਰਾਂਗੇ ਸਟੈਪ ਬਾਏ ਸਟੈਪ। ਬਿਗਿਨ ਵਿਦ ਐਨ ਇੰਗੇਜਿੰਗ ਲਾਈਨ। ਵਾਟ ਡਜ਼ ਦਿਸ ਮੀਨ? ਬਿਗਿਨ ਵਿਦ ਐਨ ਇੰਗੇਜਿੰਗ ਲਾਈਨ ਮਤਲਬ ਜਿਹੜੀ ਤੁਹਾਡੀ ਓਪਨਰ ਲਾਈਨ ਹੈ ਉਹ ਇੰਟਰਸਟਿੰਗ ਹੋਣੀ ਚਾਹੀਦੀ ਹੈ, ਮਜ਼ੇਦਾਰ ਹੋਣੀ ਚਾਹੀਦੀ ਹੈ। ਫੋਰ ਐਗਜ਼ਾਮਪਲ, ਇਟ ਵਾਜ਼ ਗ੍ਰੇਟ ਸਪੈਂਡਿੰਗ ਦ ਲਾਸਟ ਵੀਕਐਂਡ ਵਿਦ ਯੂ। ਠੀਕ ਹੈ, ਇਟ ਸ਼ੁਡ ਬੀ ਨੈਚੁਰਲ, ਜਿਵੇਂ ਆਪਾਂ ਟੈਕਸਟਿੰਗ ਕਰਦੇ ਉਹ ਵੀ ਸੋਹਣੀ ਜਿਹੀ ਲਾਈਨ ਹੋਣੀ ਚਾਹੀਦੀ ਹੈ। ਵੋਕੈਬਲਰੀ ਅਤੇ ਗ੍ਰਾਮਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਅਪਰੋਪਰੀਏਟ ਹੋਣੀ ਚਾਹੀਦੀ ਹੈ। ਇੱਥੇ ਅਪਰੋਪਰੀਏਟ ਦਾ ਮਤਲਬ ਕੀ ਹੈ? ਉਹ ਕਹਿੰਦੇ ਇਟ ਸ਼ੁਡ ਬੀ ਪ੍ਰੀਸਾਈਜ਼। ਪ੍ਰੀਸਾਈਜ਼ ਮੀਨਸ ਦ ਰਾਈਟ ਵਰਡ ਇਨ ਦ ਰਾਈਟ ਪਲੇਸਿਸ। ਜਿੱਥੇ ਸਾਨੂੰ ਲੱਗਦਾ ਹੈ ਕਿ ਵੋਕੈਬਲਰੀ ਬੈਟਰ ਯੂਜ਼ ਹੋ ਸਕਦੀ ਹੈ ਉਹਨੂੰ ਬੈਟਰ ਯੂਜ਼ ਕਰਦੇ ਹਾਂ। ਆਈ ਅਪੋਲੋਜਾਈਜ਼, ਆਈ ਵੁੱਡ ਲਾਈਕ ਟੂ express my gratitude for, I feel that I must express my concern about। ਇਹੋ ਜਿਹੇ ਵਰਡਸ ਰਾਈਟ ਚੀਜ਼ ਰਾਈਟ ਜਗ੍ਹਾ 'ਤੇ। ਫਿਰ ਆਪਾਂ ਕਹਿੰਦੇ ਹਾਂ ਕਿ ਸਾਨੂੰ ਡੀਟੇਲਸ ਐਗਜ਼ਾਮਪਲਸ ਲਿਖਣੀਆਂ ਚਾਹੀਦੀਆਂ। ਇਹਦੇ ਨਾਲ ਕੀ ਹੁੰਦਾ ਹੈ, ਸਾਡਾ ਜਿਹੜਾ ਐਗਜ਼ਾਮਪਲ ਹੈ, ਜਿਹੜਾ ਆਨਸਰ ਹੈ ਉਹ ਜ਼ਿਆਦਾ ਕੰਪੈਲਿੰਗ ਅਤੇ ਕਨਵਿੰਸਿੰਗ ਹੋ ਜਾਂਦਾ ਹੈ। ਫੋਰ ਐਗਜ਼ਾਮਪਲ ਜੇ ਮੈਂ ਕਹਾਂ, ਰੀਸੈਂਟਲੀ ਦ ਕ੍ਰਾਈਮ ਰੇਟ ਹੈਜ਼ ਬਿਕਮ ਐਕਸਟ੍ਰੀਮਲੀ ਹਾਈ ਇਨ ਨਿਊ ਦਿੱਲੀ ਐਂਡ ਆਈ ਐਮ ਐਕਸਟ੍ਰੀਮਲੀ ਕੰਸਰਨਡ ਅਬਾਊਟ your travel to the country. Therefore, I really wish that you confirm your stay with me before you come to New Delhi so that I can pick you up on time. So the crime rate, the recent murders that have taken place, वैसे थोड़ा जा too much हो जाएगा, but the recent petty thefts that have taken place at the Chandigarh airport have brought me concerned about your safety and security. So please let me come and pick you up from the airport on time. ਇਹੋ ਜਿਹੀ ਜਦ ਆਪਾਂ example ਦਿੰਦੇ ਹਾਂ, it makes the answer way more wholesome and better. Next, it says use cohesive devices. Cohesive devices are the connectors ਹੁੰਦੇ ਨੇ, ਪਰ connectors ਕਿਹੋ ਜਿਹੇ ਹੁੰਦੇ ਨੇ? We have to use smooth connectors ਤਾਂ ਕਿ flow of ideas ਜਿਹੜਾ ਬਹੁਤ ਸੋਹਣਾ ਬਣ ਜਾਏ। ਇਹਦੇ ਵਾਸਤੇ ਜਿਹੜਾ ਆਪਾਂ suggest ਕਰਦੇ ਹਾਂ ਉਹ connectors ਹੁੰਦੇ ਨੇ in addition to this। ਆਪਾਂ firstly secondly avoid ਕਰਾਂਗੇ। We can use words like apart from this, another aspect is that things basically that keep phrasal adverbs alive. Next, please revise your answer, review your answer. Each answer should be written, ਪਹਿਲਾਂ ਤੁਸੀਂ ਬੋਲੋ ਤੇ ਫਿਰ ਤੁਸੀਂ ਸੈਂਟੈਂਸ ਬਣਾਓ। ਠੀਕ ਹੈ, ਉਹਦੇ ਇਲਾਵਾ ਤੁਸੀਂ ਇਹ ਚੀਜ਼ ਯਾਦ ਰੱਖਣੀ, ਇੱਕ ਵਾਰੀ ਤੁਸੀਂ ਲਿਖ ਲਿਆ ਤਾਂ ਇੱਕ ਵਾਰੀ ਰਿਵੀਜ਼ਨ ਤਾਂ ਜ਼ਰੂਰੀ ਹੈ। ਤੁਹਾਨੂੰ ਜਿਵੇਂ ਪਤਾ ਹੈ ਜੇ ਮੈਨੂੰ ਟੈਂਸਿਸ ਦੀ ਗਲਤੀ ਹੁੰਦੀ ਹੈ, ਰਿਵਾਈਜ਼ ਕਰ ਲਓ। ਨੈਕਸਟ, ਟਾਈਮ ਦਾ ਧਿਆਨ ਰੱਖਣਾ। ਅਸੀਂ ਹਮੇਸ਼ਾ ਸੁਜੈਸਟ ਕਰਦੇ ਹਾਂ ਪਹਿਲਾਂ ਟਾਸਕ 2 ਫਿਨਿਸ਼ ਕਰੋ, ਉਹਦੇ ਬਾਅਦ ਤੁਸੀਂ ਟਾਸਕ 1 ਲਿਖੋ, ਫਿਰ ਟਾਸਕ 2 ਰਿਵਾਈਜ਼ ਕਰੋ ਅਤੇ ਫਿਰ ਟਾਸਕ 1 ਲਿਖੋ। ਇਹਦਾ ਬਹੁਤ ਵੱਡਾ ਰੀਜ਼ਨ ਹੈ, ਉਹ ਮੈਂ ਤੁਹਾਨੂੰ 1 ਮਿੰਟ 'ਚ ਦੱਸਦੀ ਹਾਂ। ਇਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਕਿ ਜਦ ਤੁਹਾਡੇ ਬੈਂਡਸ ਕੋ ਡਿਵਾਈਡ ਹੁੰਦੇ ਨੇ, ਉਹ ਡਿਵਾਈਡ ਹੁੰਦੇ ਇਨਟੂ ਟਾਸਕ 2, ਇਹ 9 'ਚ ਹੁੰਦੇ ਨੇ, ਅਤੇ ਟਾਸਕ 1 ਇਹ ਵੀ 9 'ਚ ਹੁੰਦੇ ਨੇ। ਪਰ ਜਿਹੜਾ ਟਾਸਕ 2 ਹੈ ਇਹਦੀ ਵੈਲਿਊ ਜ਼ਿਆਦਾ ਹੁੰਦੀ ਹੈ। ਮਤਲਬ ਲੈਟਸ ਸੇ ਕਿ ਤੁਹਾਡੇ ਟਾਸਕ 2 ਵਿੱਚ 8 ਬੈਂਡ ਆਉਂਦੇ ਨੇ,
ਤੇ ਟਾਸਕ 1 'ਚ ਤੁਹਾਡੇ ਆਉਂਦੇ ਨੇ 5.5 ਬੈਂਡ, ਤੁਸੀਂ ਫਿਰ ਵੀ 6.5 ਬੈਂਡ ਤੇ ਖੜੋਗੇ। ਕਿਉਂ? ਇਹਦੀ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ। ਟਾਸਕ 2 ਦੀ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ, ਟਾਸਕ 1 ਦੀ ਵੈਲਿਊ ਕੰਪੈरेटिवली ਇੰਨੀ ਨਹੀਂ ਹੁੰਦੀ। ਇਹੀ ਜੇ ਤੁਸੀਂ ਦੇਖੋ, ਜੇ ਆਪਾਂ ਦੇਖੀਏ ਟਾਸਕ 1, ਸਪੋਜ਼ਿੰਗ ਜਿਹੜਾ ਤੁਹਾਡਾ ਟਾਸਕ 1 ਹੈ ਉਹਦੇ ਵਿੱਚ ਤੁਸੀਂ 8 ਬੈਂਡ ਲੈ ਜਾਓ, ਅਤੇ ਜੇ ਤੇਰਾ ਟਾਸਕ 2 ਹੈ ਤੁਹਾਡਾ ਉਹਦੇ 'ਚ ਤੁਸੀਂ 5.5 ਬੈਂਡ ਲੈ ਕੇ ਜਾਓ। ਟਾਸਕ 2 ਦੀ ਵੈਲਿਊ ਇੰਨੀ ਜ਼ਿਆਦਾ ਹੁੰਦੀ ਹੈ ਕਿ ਤੁਹਾਡਾ ਐਵਰੇਜ ਬੈਂਡ ਸਕੋਰ ਵਿਲ ਕਮ to a 6. Therefore ਅਸੀਂ importance ਦਿੰਦੇ ਹਾਂ to our task 1. Now let's come back to the format that we need to follow. So here are some useful vocabulary tips and some useful things that you can write and you can use when you're working on your letter. So dear Jason, dear Tom, dear XYZ. ਅਸੀਂ ਆਪਾਂ ਹਾਈ ਵੀ ਲਿਖ ਸਕਦੇ ਹਾਂ ਜੇ ਬਿਲਕੁਲ ਹੀ ਇਨਫੋਰਮਲ ਹੈ। ਹਾਈ ਜਸਲੀਨ, ਹਾਈ ਜੈਸਮੀਨ, ਹਾਈ ਈਰਾ, anything, right? Hi Neil, anything. This is not required, so please do not use language like this. ठीक है? So our best language is this. Next, वहाँ उत्थे लिखिया ही होगा dear. Next, I'm writing to inform you about, ਇਹਨੂੰ ਆਪਾਂ ਕਹਿੰਦੇ ਆ ਸੈਮੀ ਫਾਰਮਲ ਲੈਂਗੁਏਜ। ਮੈਂ ਲਿਖ ਰਹੀ ਹਾਂ ਤੁਹਾਨੂੰ ਕਿਸੇ ਗੱਲ ਨੂੰ ਇਨਫੋਰਮ ਕਰਨ ਵਾਸਤੇ। I'm writing to express my concern or interest about, this is also semi formal, and I'm writing in connection with, this is also semi formal। ਜੇ ਆਪਾਂ ਇਨਫੋਰਮਲ ਲਿਖਦੇ ਤਾਂ ਅਸੀਂ ਕੀ ਲਿਖਦੇ ਹਾਂ? How have you been? How have you been? ਇਹਦਾ ਕਾਰਨ ਹੈ how have you been in itself becomes a good grammatical form which kind of gets you a better band leverage। ਹੁਣ ਇਹਦੇ ਅੱਗੇ ਆਪਾਂ ਨੈਕਸਟ ਪਾਰਟ ਦੇਖਦੇ ਹਾਂ। ਨੈਕਸਟ ਪਾਰਟ ਹੈ ਕਿ ਤੁਸੀਂ ਆਪਣੀ ਬੋਡੀ ਕਿਵੇਂ ਲਿਖਣੀ। ਤੁਸੀਂ ਯੂਜ਼ ਕਰ ਸਕਦੇ ਹੋ ਕਨੈਕਟਰਸ ਲਾਈਕ ਫਰਸਟ ਐਂਡ ਫੋਰਮੋਸਟ, ਸੈਕੰਡਲੀ, ਮੋਰ ਓਵਰ, ਇਨ ਐਡੀਸ਼ਨ ਟੂ ਦਿਸ, ਔਨ ਦੀ ਅਦਰ ਹੈਂਡ, ਹਾਊਐਵਰ, ਇਨ ਕੰਟਰਾਸਟ। ਕਿਉਂਕਿ ਤੁਸੀਂ ਆਇਲਸ ਕੀਤੀ ਹੋਈ ਹੈ, ਇਹ ਸਾਰੇ ਕਨੈਕਟਰਸ ਤੁਹਾਨੂੰ ਆਲਰੇਡੀ ਆਉਂਦੇ ਨੇ। So I'm not going to waste time and I'm not going to stress on them. This is just a quick reminder for you. ਸਪੋਜ਼ਿੰਗ ਕੁਛ ਵਰਡਸ ਜਿਹੜੇ ਮੈਂ ਸ਼ੇਅਰ ਕਰਨਾ ਚਾਹੁੰਦੀ ਸੀ ਜਿਹੜੇ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਯੂਜ਼ਫੁਲ ਹੋਣਗੇ। ਫੋਰ ਐਗਜ਼ਾਮਪਲ, ਜੇ ਤੁਸੀਂ ਕਿਸੇ ਚੀਜ਼ ਨੂੰ ਰਿਕੁਐਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਉੱਥੇ ਇਹ ਲੈਂਗੁਏਜ ਯੂਜ਼ ਕਰ ਸਕਦੇ ਹੋ। ਆਈ ਵੁੱਡ ਲਾਈਕ ਟੂ ਰਿਕੁਐਸਟ, ਜਾਂ ਆਈ ਵੁੱਡ ਲਾਈਕ ਟੂ ਬਿਗਿਨ ਬਾਈ ਆਸਕਿੰਗ। ਆਈ ਵੁੱਡ ਅਪਰੀਸ਼ੀਏਟ ਇਫ ਯੂ ਕੁਡ ਯੂ ਪਲੀਜ਼ ਹੈਲਪ ਮੀ ਵਿਦ ਮਾਈ ਅਸਾਈਨਮੈਂਟ? I'm writing to ask you if you could pick me up from the airport. I wonder if you could do me a favor. ਜੇ ਤੁਸੀਂ ਐਡਵਾਈਸ ਦੇਣੀ ਹੈ ਤੁਸੀਂ ਕਿਹੜੀ ਲੈਂਗੁਏਜ ਯੂਜ਼ ਕਰ ਸਕਦੇ ਹੋ? It might be a good idea for you to reimburse my neighbor. You could also consider giving me a free voucher for the problems that I have faced. I suggest that you take this matter with grave concern. Have you thought about giving away free passes to make sure that your concert becomes a hit? So these are some things which can be used. Let's look ahead now. Agree. ਜੇ ਆਪਾਂ ਕਹਿੰਦੇ ਹਾਂ ਅਸੀਂ ਕਿਸੇ ਚੀਜ਼ ਨਾਲ ਅਗਰੀ ਕਰਨਾ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਹਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਹੁਤ ਵਧੀਆ, ਬਹੁਤ ਸਹੀ ਹੈ, ਆਈ ਕੰਪਲੀਟਲੀ ਅਗਰੀ ਵਿਦ ਯੂ, ਆਈ ਸ਼ੇਅਰ ਦ ਸੇਮ ਓਪੀਨੀਅਨ ਐਜ਼ ਯੂ, ਆਈ ਐਮ ਐਗਜ਼ੈਕਟਲੀ ਆਫ ਦ ਸੇਮ ਓਪੀਨੀਅਨ ਐਜ਼ ਯੂ। ਜੇ ਉਹੀ ਤੁਸੀਂ ਡਿਸਐਗਰੀ ਕਰਨਾ, ਤੁਸੀਂ ਕਹੋਗੇ ਆਈ ਐਮ ਅਫਰੇਡ ਆਈ ਕਾਂਟ ਅਗਰੀ ਵਿਦ ਯੂ, ਆਈ ਹੈਵ ਅ ਸਲਾਈਟਲੀ ਡਿਫਰੈਂਟ ਓਪੀਨੀਅਨ, right? My discernment is a bit different than yours. I look at this in another way. ਜੇ ਤੁਸੀਂ ਕਿਸੇ ਗੱਲ ਨੂੰ ਖਤਮ ਕਰਨੀ ਹੈ, ਆਪਣੀ ਚਿੱਠੀ ਤੁਸੀਂ ਫਿਨਿਸ਼ ਕਰਨੀ ਤਾਂ ਤੁਸੀਂ ਕੀ ਲਿਖ ਸਕਦੇ ਹੋ? ਆਈ ਲੁੱਕ ਫਾਰਵਰਡ ਟੂ ਹੀਅਰਿੰਗ ਫਰਮ ਯੂ, ਆਈ ਅਵੇਟ ਯੋਰ ਰਿਸਪੌਂਸ। ਜੇ ਤੁਸੀਂ ਕੋਈ ਰਿਕੁਐਸਟ ਕੀਤੀ ਹੈ, ਥੈਂਕ ਯੂ ਇਨ ਐਡਵਾਂਸ। ਜੇ ਤੁਸੀਂ ਕੋਈ ਫੇਵਰ ਮੰਗਿਆ, ਬੈਸਟ ਰਿਗਾਰਡਸ, ਇਹ ਆਪਣੇ ਤੁਸੀਂ ਫੈਮਿਲੀ ਮੈਂਬਰਸ ਨੂੰ, ਜਾਂ ਤੁਸੀਂ ਇਨਫੋਰਮਲ ਵਿੱਚ ਲਿਖੋਗੇ ਯੋਰਸ ਫੇਥਫੁਲੀ, ਸੈਮੀ ਫਾਰਮਲ ਵਿੱਚ ਆਏਗਾ। ਕਾਈਂਡ ਰਿਗਾਰਡਸ ਵੀ ਸੈਮੀ ਫਾਰਮਲ ਵਿੱਚ ਲਿਖਿਆ ਜਾਂਦਾ ਹੈ, ਯੋਰਸ ਟਰੂਲੀ ਵੀ ਸੈਮੀ ਫਾਰਮਲ। ਤਾਂ ਜੇ ਤੁਸੀਂ ਇਨਫੋਰਮਲ ਲਿਖ ਰਹੇ ਹੋ ਤਾਂ ਤੁਸੀਂ ਇਨਫੋਰਮਲ ਵਾਸਤੇ best regards ਲਿਖ ਸਕਦੇ ਹੋ। Now we move on to next things which are like polite requests. Polite requests ਕੀ ਹੁੰਦਾ? I would be grateful if you could please give me a letter of recommendation. I kindly request that you open the door when we come late in the evening. May I ask you to kindly reimburse me for all my efforts. Formal phrases ਕੀ ਹੋ ਸਕਦੇ ਨੇ ਜਿਹੜੇ ਤੁਸੀਂ use ਕਰ ਸਕਦੇ ਹੋ? Let's look at an interesting phrase which says I'm writing to draw your attention towards the leaking faucet in your restaurant.
I'm writing with regard to the accident that took place day before yesterday. जब तुसी गल ख़त्म करनी है, closing statement करनी है, आपां की कह सकते हैं? In anticipation of a positive response. ਤੁਸੀਂ ਕਿਸੇ ਨੂੰ ਚਿੱਠੀ ਲਿਖੀ ਹੈ, ਕੋਈ ਰਿਕੁਐਸਟ ਕੀਤੀ ਹੈ, ਤਾਂ ਤੁਸੀਂ ਵੇਟ ਕਰ ਰਹੇ ਹੋ ਕਿ ਉਸ ਚੀਜ਼ ਦਾ ਤੁਹਾਨੂੰ ਪੋਜ਼ਿਟਿਵ ਰਿਸਪੌਂਸ ਮਿਲੇ. ਸੋ ਯੂ ਵਿਲ ਰਾਈਟ ਇਨ ਐਂਟੀਸਿਪੇਸ਼ਨ ਆਫ ਅ ਪੋਜ਼ਿਟਿਵ ਰਿਸਪੌਂਸ. ਥੈਂਕ ਯੂ ਫॉर योर ਅਟੈਂਸ਼ਨ ਔਨ ਦਿਸ ਮੈਟਰ. ਸਪੋਜ਼ਿੰਗ ਆਪਾਂ ਸਕੋਸ਼ੀਆ ਬੈਂਕ 'ਚ ਕੋਈ ਟ੍ਰਾਂਜੈਕਸ਼ਨ ਕੀਤੀ, ਤੁਸੀਂ ਉਹਨਾਂ ਨੂੰ ਮੇਲ ਲਿਖ ਰਹੇ ਹੋ ਕਿ ਮੇਰੀ ਟ੍ਰਾਂਜੈਕਸ਼ਨ ਥਰੂ ਨਹੀਂ ਹੋਈ, ਤਾਂ ਤੁਸੀਂ ਕੀ ਲਿਖੋਗੇ? In anticipation of a positive response, I would like to thank you for paying attention to this matter. Please kindly have the matter resolved at the earliest. So we basically write like we write emails or we write text messages. Appa uve de messages likhne. Next, remember to adjust the level of your formality. Kinna tanu formal hona chahiye, nahi hona chahiye according to your requirement. Jad next one step hai appa apology letter the language specifically cover karange. I thought I'll give you an apology letter to write after this. So this language will be very helpful for you. ਲੈਟਸ ਸੇ ਤੁਸੀਂ ਕਿਸੇ ਦਾ ਕੁਛ ਤੋੜਤਾ, ਤੁਸੀਂ ਕੀ ਲਿਖੋਗੇ? ਆਈ ਅਪੋਲੋਜਾਈਜ਼ ਫॉर ਮਾਈ ਐਕਸ਼ਨਸ. ਤੁਸੀਂ ਕਾਰ ਲੈ ਕੇ ਬਾਹਰ ਨਿਕਲੇ, ਜਦ ਤੁਸੀਂ ਗੱਡੀ ਲੈ ਕੇ ਨਿਕਲੇ ਉਹ ਗੱਡੀ ਦਾ ਐਕਸੀਡੈਂਟ ਹੋ ਗਿਆ. I am deeply sorry for the inconvenience I have caused due to the accident that has taken place due to my careless driving. Please accept my sincere apologies. I regret my behavior and want to make things right. Supposing ਤੁਸੀਂ ਕਿਸੇ ਨਾਲ ਲੜ ਪਏ ਤਾਂ I regret my behavior. I realize the mistake I have made and I am truly sorry. ਇਹ ਸਾਰਾ ਤੁਹਾਡਾ ਪੂਅਰ ਬਿਹੇਵੀਅਰ, ਬੈਡ ਬਿਹੇਵੀਅਰ ਹੈ. I apologize for the hurt and pain I have caused you. ਜੇ ਤੁਸੀਂ ਕਿਸੇ ਦੀ feelings hurt ਕੀਤੀ ਹੈ. I'm writing to express my deepest apologies. This can be used in any form. I understand the gravity of the situation and I offer my sincerest regrets. I would say that this is one of the nicest lines that there is. So let's look at this carefully. I understand the gravity of the situation. मैं समझदी हाँ कि कितनी सीरियस सिचुएशन है एंड मैं तुहानू ऑफर करदी अपनी सिंसीयरस्ट अपने दिलों जी रिग्रेट मैं तुहानू ऑफर करदी हाँ. मैं आई फुली टेक रिस्पॉन्सिबिलिटी, मैं पूरी रिस्पॉन्सिबिलिटी लैनी अपने एक्शनस वास्ते तो मैं अपोलोजाइज़ करदी हाँ अपनी अनरिजर्वड लीव वास्ते कि ਜਿਹੜਾ ਮੇਰਾ ਬਿਹੇਵੀਅਰ ਉਹਦੇ ਵਾਸਤੇ ਮੈਂ ਅਪੋਲੋਜਾਈਜ਼ ਕਰਨਾ ਚਾਹੁੰਦੀ ਹਾਂ. ਸਪੋਜ਼ਿੰਗ ਤੁਹਾਡੀ ਲੜਾਈ ਹੋ ਗਈ ਕਿਸੇ ਨੇਬਰ ਨਾਲ, ਤੁਸੀਂ ਉਹਨੂੰ ਅਪੋਲੋਜਾਈਜ਼ ਕਰਨਾ ਹੈ. ਯੂ ਕੈਨ ਯੂਜ਼ ਦਿਸ ਲੈਂਗੁਏਜ. ਆਈ ਐਮ ਸੌਰੀ ਫॉर ਐਨੀ ਮਿਸਅੰਡਰਸਟੈਂਡਿੰਗਸ ਦੈਟ ਹੈਵ ਮੇ ਅਕਰਡ. ਮੈਂ ਅਪੋਲੋਜਾਈਜ਼ ਕਰਨਾ ਚਾਹੁੰਦੀ ਹਾਂ ਜੇ ਕੋਈ ਮਿਸਅੰਡਰਸਟੈਂਡਿੰਗ ਸਾਡੀ ਨੇਬਰਹੁੱਡ 'ਚ ਕੋਈ ਤੁਸੀਂ ਕੰਪਲੇਂਟ ਕੀਤੀ ਸੀ ਉਹਦਾ ਰਿਵਿਊ ਆਇਆ ਉਹਦੇ 'ਚ ਹੋ ਸਕਦੀ ਹੈ. ਆਈ ਡੀਪਲੀ ਰਿਗਰੈਟ ਮਾਈ ਐਕਸ਼ਨਸ ਕਿ ਮੈਂ ਸੌਰੀ ਕਹਿ ਰਹੀ ਹਾਂ. I acknowledge my wrongdoing. मैं ਜਿਹੜਾ ਗਲਤ ਕੀਤਾ ਉਹਨੂੰ ਮੈਂ acknowledge ਕਰਦੀ ਹਾਂ and I want to apologize. मैं sorry ਕਹਿਣਾ ਚਾਹੁੰਦੀ ਹਾਂ. I apologize for any distress and inconvenience this may have caused you. मैं sorry ਬੋਲਦੀ ਹਾਂ ਜੇ ਤੁਹਾਨੂੰ ਕੋਈ ਪ੍ਰੋਬਲਮ ਆਈ ਮੇਰੇ ਐਕਸ਼ਨਸ ਕਰਕੇ, ਮੇਰੇ ਐਕਸ਼ਨਸ ਦੇ ਰਿਲੇਟਡ. I apologize for the distress and inconvenience that I may have caused you. Distress is a nice word. Try and use it, please. I humbly apologize and hope for your forgiveness. मैं बहुत नीवी झुक के सॉरी कह रही हूँ and I hope कि तुसी मैनू forgive करो. I am truly sorry for my thoughtless behavior and the harm it may have caused. Supposing तुसी लिखना चाहते हो कि तुसी किसी दी कंप्लेंट करती ते ਉਹ ਕੰਪਲੇਂਟ ਨਜਾਇਜ਼ ਸੀਗੀ, ਮੇਰੇ ਨਾਲ ਫੈਕਟਸ ਚੈੱਕ ਕਰੇ ਤੁਸੀਂ ਉਹ ਕੰਪਲੇਂਟ ਕਰਤੀ ਤਾਂ ਤੁਸੀਂ ਕੀ ਕਹੋਗੇ? ਆਈ ਐਮ ਟਰੂਲੀ ਸੌਰੀ ਫॉर ਮਾਈ ਥਾਟਲੈਸ ਬਿਹੇਵੀਅਰ ਐਂਡ ਐਨੀ ਹਾਰਮ that it may have caused. So this is all about the language for letters. Let's kick the session off with an example of a letter after this. मैं ਤੁਹਾਨੂੰ ਇੱਕ ਲੈਟਰ ਦਾ ਸੈਂਪਲ ਲਿਖ ਕੇ ਭੇਜ ਰਹੀ ਹਾਂ ਕਿ ਤੁਹਾਨੂੰ ਹੈਲਪ ਹੋ ਜਾਏਗੀ ਅਤੇ ਉਹਦੇ ਬਾਅਦ ਅਸੀਂ ਤੁਹਾਡੇ ਤੋਂ ਐਕਸਪੈਕਟ ਕਰਦੇ ਹਾਂ ਤੁਸੀਂ ਸੋਹਣੀ ਜਿਹੀ ਲੈਟਰ ਲਿਖ ਕੇ ਪਲੀਜ਼ ਸਾਨੂੰ ਵਾਪਸ ਭੇਜੋ ਤਾਂ ਕਿ ਆਈ ਕੈਨ ਡੂ ਦ ਕਰੈਕਸ਼ਨਸ ਐਂਡ ਆਈ ਵਿਲ ਸੈਂਡ ਆਡੀਓ ਕਰੈਕਸ਼ਨਸ ਇਸੇ ਫਾਰਮੈਟ 'ਚ ਤੁਹਾਨੂੰ ਵਾਪਸ ਤਾਂ ਕਿ ਤੁਹਾਨੂੰ ਪਤਾ ਹੋਏ ਤੁਹਾਡੀ ਗਲਤੀ ਕਿੱਥੇ ਅਤੇ ਕਿਵੇਂ ਹੋਈ ਹੈ. Thanks a lot. Hope you have a wonderful day. I'm signing out. Priyanka Sandhu from Earth IELTS Academy.